ਮੈਂ ਪਿਆਰ ਹਸਨ ਹੁਸੈਨ ਦੀ ਉਹੀ ਸ਼ਾਨ ਬਿਆਨ ਕਰਾਂਗਾ ਜੇ ਮੇਰੇ ਮੁਹੰਮਦ ਕਰੀਬ ਨੇ ਸਮਝਾ ਦਿੱਤੀ ਹੈ। ਮੈਂ ਇਹਨਾਂ ਦੀ ਸ਼ਾਨ ਬਿਆਨ ਕਰਨਾ, ਇਹਨਾਂ ਦਾ ਇਮਾਨ ਬਿਆਨ ਕਰਨਾ, ਇਹਨਾਂ ਦੀ ਸੀਰਤ ਬਿਆਨ ਕਰਨਾ, ਇਹਨਾਂ ਦੇ ਹਾਲਾਤ ਵਾਕਿਆਤ ਬਿਆਨ ਕਰਨਾ, ਹਜ਼ਰਾਤ ਇਹਨਾਂ ਦੀ ਮੁਹੱਬਤ ਸਮਰਾਤ ਅਤੇ ਫਵਾਇਦ ਬਿਆਨ ਕਰਨਾ, ਸੁਣੋ ਇਹਨਾਂ ਦੇ ਨਾਲ ਬੁਗਤ ਔਰ ਅਦਾਵਤ ਦੇ ਮੈਂ ਨੁਕਸਾਨਾਤ ਬਿਆਨ ਕਰਨਾ, ਲੇਕਿਨ ਸੁਣੋ ਹਸਨ ਹੁਸੈਨ ਨਾਲ ਮੈਂ ਮੁਹੱਬਤ ਕਰਨਾ, ਪਿਆਰ ਕਰਨਾ, ਅਕੀਦਤ ਰੱਖਣਾ, ਇਹਤਰਾਮ ਕਰਨਾ, ਤਜ਼ੀਮ ਕਰਨਾ, ਤਕਰੀਮ ਕਰਨਾ, ਅਦਬ ਹਯਾ ਕਰਨਾ, ਔਰ ਇਹਨਾਂ ਨਾਲ ਮੁਹੱਬਤ ਨੂੰ ਮੈਂ ਆਪਣੇ ਇਮਾਨ ਦਾ ਹਿੱਸਾ ਸਮਝਣਾ, ਲੇਕਿਨ ਮੈਂ ਇਹਨਾਂ ਨੂੰ ਮੁਸ਼ਕਲ ਕੁਸ਼ਾ। ਇਹ ਵੀ ਕੀਤੇ ਦੀ ਗੱਲ ਸੁਣੋ। ਅਮਾ ਬਾਦੁ ਆਉਦੁ ਬਿੱਲਾਹਿ ਮਿਨਸ ਸ਼ੈਤਾਨਿਰ ਰਜੀਮ। بسم الله الرحمن الرحيم إن الله اصطفى آدم ونوحا وآل إبراهيم وآل عمران على العالمين ذرية بعضها من بعض وَاللَّهُ سَمِيعٌ عَلِيمٌ قَالَ النَّبِيُّ صَلَّى اللَّهُ عَلَيْهِ وَسَلَّمَ مَنْ أَحَبَّ الْحَسَنَ وَالْحُسَيْنَ فَقَدْ أَحَبَّنِي وَمَنْ أَبْغَضَهُمَا فَأَبْغَضَنِي أو كما قال عليه الصلاة والسلام। ਹਰ ਕਿਸਮ ਦੀ ਹਮਦੋ ਸਨਾ ਅੱਲਾਹ ਜੱਲਾ ਜਲਾਲੁਹੁ ਅੱਦਾ ਇਸਮੁਹੁ ਜੱਲਾ ਜ਼ਿਕਰੁਹੁ ਵਲਾ ਇਲਾਹਾ ਗੈਰੁਹੁ ਦੀ ਪਾਕ ਦਾਤ ਵਾਸਤੇ ਖਾਸੇ ਬੇਸ਼ੁਮਾਰ ਲਾ ਤਾਦਾਦ ਅਨਗਿਨਤ ਦਰੂਦੋ ਸਲਾਮ ਇਮਾਮੁਲ ਅੰਬਿਆ ਸੈਯਦੁਲ ਅਵਲੀਨਾ ਵਲ ਆਖਿਰੀਨ ਇਮਾਮ ਅਜ਼ਮ ਕਾਇਦ ਅਜ਼ਮ ਰਹਿਬਰ ਅਜ਼ਮ ਮੁਖਸ਼ਨ ਅਜ਼ਮ ਇਮਾਮੁਨਾ ਫਿਲ ਦੁਨੀਆ ਵ ਇਮਾਮੁਨਾ ਫਿਲ ਆਖਿਰਾ ਵ ਇਮਾਮੁਨਾ ਫਿਲ ਜੰਨਾ ਰਸੂਲ ਮੁਅੱਜ਼ਮ ਨਬੀ ਮੁਹਤਰਮ ਅਲ ਹਜ਼ਰਤ ਜਨਾਬ ਮੁਹੰਮਦੁਰ ਰਸੂਲੁਲ੍ਲਾਹ ਸੱਲੱਲਾਹੁ ਅਲੈਹਿ ਵਆਲਿਹਿ ਵਸੱਲਮ ਦੀ ਜ਼ਾਤ ਤਜਬਾ ਮੁਕੱਦਸਾ ਮੁਤੱਖਰਾ ਮੁਅੱਜ਼ਮਾਤ ਖਾਤੇ ਮੁਹਤਰਮ ਸਮਈਨ ਵ ਸਮਿਆਤ ਵ ਮੁਅੱਜ਼ਦ ਹਾਜ਼ਰੀਨ ਵ ਹਾਜ਼ਰਾਤ ਅੱਲਾ ਰੱਬ ਰਹਿਮਾਨ ਦਾ ਜਿਸ ਕਦਰ ਵੀ ਸ਼ੁਕਰ ਅਦਾ ਕਰੀਏ ਉਤਨਾ ਹੀ ਥੋੜ੍ਹਾ। ਉਹ ਸੱਚੇ ਰੱਬ ਨੇ ਮਸਰੂਫੀਅਤ ਦੇ ਬਾਵਜੂਦ ਅਵਲ ਵਕਤ ਦੇ ਅੰਦਰ ਜੁਮਾਤੁਲ ਮੁਬਾਰਕ ਦੀ ਅਦਾਇਗੀ ਵਾਸਤੇ ਆਪਣੇ ਘਰ ਅੰਦਰ ਬੈਠਣ ਦੀ ਆਉਣ ਦੀ ਸਾਦਤ ਨਸੀਬ ਫਰਮਾਈਏ ਔਰ ਮੇਰਾ ਤੁਹਾਡਾ ਇਹ ਵਾਲਾ ਟਾਈਮ ਅੱਲਾਹ ਤਾਲਾ ਨੇ ਕੀਮਤੀ ਬਣਾਇਆ। ਮੇਰੀ ਦੁਆ ਹੈ ਅੱਲਾਹ ਤਾਲਾ ਮੇਰੀ ਹਾਜ਼ਰੀ ਤੁਸਾਂ ਤਮਾਮ ਅਹਬਾਬ ਦੀ ਤਸ਼ਰੀਫ ਆਵਰੀ ਮਾਵਾਂ ਬਹਿਣਾਂ ਬੇਟੀਆਂ ਦੀ ਤਸ਼ਰੀਫ ਆਵਰੀ ਅੱਲਾਹ ਆਪਣੀ ਰਹਿਮਤ ਦੇ ਨਾਲ ਕਬੂਲ ਫਰਮਾਏ। ਦੁਨੀਆ ਆਖਰਾ ਦੀ ਕਾਮਯਾਬੀ ਔਰ ਇੱਜ਼ਤ ਦੇ ਨਾਲ ਅੱਲਾਹ ਤਾਲਾ ਮਾਲਾ ਮਾਲ ਫਰਮਾਏ। ਕਹਿ ਦਿਓ ਆਮੀਨ। ਹਜ਼ਰਾਤ ਸਾਮੀਨ ਗੁਜ਼ਸ਼ਤਾ ਖੁਤਬਾ ਜੁਮਾਤੁਲ ਮੁਬਾਰਕ ਦੇ ਅੰਦਰ ਵਬਿੱਲਾਹਿ ਤੌਫੀਕ ਕੁਰਾਨ ਓ ਹਦੀਸ ਦੀ ਰੋਸ਼ਨੀ ਦੇ ਅੰਦਰ ਪਹਿਚਾਨ ਅਹਿਲੇ ਬੈਤ ਔਰ ਸ਼ਾਨ ਅਹਿਲੇ ਬੈਤ ਦੇ ਮੁਕੱਦਸ ਫਕੀਦਾ ਉਨਵਾਨ ਦੇ ਕੁਛ ਚੰਦ ਬਾਤਾਂ ਮੈਂ ਤੁਹਾਡੀਆਂ ਸਮਾਧਾਂ ਦੀ ਨਜ਼ਰ ਕਰ ਚੁੱਕੇ ਹਾਂ। ਅੱਜ ਦੇ ਖੁਤਬਾ ਜੁਮਾ ਦੇ ਅੰਦਰ ਵਬਿੱਲਾਹਿ ਤੌਫੀਕ ਕੁਰਾਨ ਓ ਹਦੀਸ ਦੀ ਰੋਸ਼ਨੀ ਦੇ ਅੰਦਰ ਸੈਯਦਨਾ ਹਸਨੈਨ ਕਰੀਮੈਨ ਰਜ਼ੀ ਅੱਲਾਹੁ ਤਾਲਾ ਅਨਹੁਮਾ ਵ ਅਰਜ਼ਾ ਹਜ਼ਰਾਤ ਉਹਨਾਂ ਦੇ ਫਜ਼ਾਇਲੋ ਮਨਾਕਿਬ ਔਰ ਹਜ਼ਰਤ ਹਸਨੈਨ ਕਰੀਮੈਨ ਨਾਲ ਪਿਆਰ ਔਰ ਮੁਹੱਬਤ ਦੇ ਫਵਾਇਦ ਓ ਸਮਰਾਤ ਔਰ ਹਜ਼ਰਤ ਹਸਨੈਨ ਕਰੀਮੈਨ ਦੇ ਨਾਲ ਬੁਗਤ ਔਰ ਅਦਾਵਤ ਦੇ ਨੁਕਸਾਨਾਤ ਇਸ ਹਵਾਲੇ ਨਾਲ ਪੁੱਛਤ ਬਾਤਾਂ ਅਰਜ਼ ਕਰਨੀਆਂ ਨੇ। ਦੁਆ ਕੀਜੀ ਕਿ ਅੱਲਾਹ ਤਾਲਾ ਇਹ ਚੌਕੀਦਾਰੀ ਕਰਨ ਦੀ ਤੌਫੀਕ ਅਤਾ ਫਰਮਾਏ। ਜੋ ਮੈਂ ਬਿਆਨ ਕਰਾਂ ਤੁਸੀਂ ਸਮਾਤ ਫਰਮਾਓ। ਅੱਲਾ ਮੇਰੇ ਸਮੇਤ ਤਮਾਮ ਅਹਬਾਬ ਨੂੰ ਪੂਰੀ ਜ਼ਿੰਦਗੀ ਅਮਲ ਕਰਨ ਦੀ ਤੌਫੀਕ ਅਤਾ ਫਰਮਾਏ ਔਰ ਮੈਂ ਦੁਆ ਗੋਹਾ ਅੱਲਾ ਤਾਲਾ ਸਾਨੂੰ ਸਭ ਨੂੰ ਪਿਆਰੇ ਹਸਨੈਨ ਕਰੀਮੈਨ ਰਜ਼ੀ ਅੱਲਾਹੁ ਤਾਲਾ ਅਨਹੁਮਾ ਵ ਅਰਜ਼ਾ ਅੱਲਾ ਉਹਨਾਂ ਦੋਨਾਂ ਹਸਤੀਆਂ ਦੀ ਮੁਹੱਬਤ ਔਰ ਪਿਆਰ ਔਰ ਉਹਨਾਂ ਦਾ ਅਦਬੋ ਇਹਤਰਾਮ ਨਸੀਬ ਫਰਮਾਏ।
اور میری دعا ہے اللہ تعالیٰ میری ملت دے نوجواناں نو پیارے حسنین کریم میں جیسی سیرت کردار اور انہیں جیسی گفتار اللہ نصیب فرمائے، اور مر جانے اللہ مرن تو بعد میری ملت دے نوجواناں نو پیارے حسنین کریم میں دا جنت وچ ساتھ نصیب فرما دے، اللہ انہاں دی سرداری اور رفاقت نصیب فرمائے، اور میری ملت دے بزرگ جو ایمان دی حالت اندر فوت ہو چکے اور جو دنیا تو جان گے، اللہ قیامت والے دن میرے بزرگاں نو پیارے ابو بکر اور عمر دا ساتھ نصیب فرمائے، سب کہہ دو آمین۔ حضرات، کون حسن اور کون حسین نے رضی اللہ تعالیٰ عنہ ارضا، میں مختصر ہی بات کرنا چاہنا، نبی علیہ الصلوۃ والسلام دے اے دونوں نواسے، آقا دے دونوں دوتے، محبوب پیغمبر دی محبوب بیٹی دے بیٹے، جدے متعلق نبی علیہ الصلوۃ والسلام نے فرمایا، اور دنیا در زندگی گزارنے والوں اور بیٹیاں کو اپنے واسطے باعث آر سمجھنے والوں، بیٹیاں کو نفرت کرنے والو اور بیٹیاں نو حقیر جاننے والو، سن لو، میں محمد اعلان کر رہا کہ فاطمہ میرے دل دا ٹکڑا ہے، فاطمہ میرے دل دا ٹکڑا ہے، اور سن لو، نبی پاک نے فرمایا جے لوگ جس انسان نے میرے فاطمہ نو دکھ پہنچایا ہے، انہیں میں محمد کریم نو پریشان کیتا ہے، آقا دی پیاری محبوب بیٹی دے بیٹے نے جدے متعلق امی عائشہ صدیقہ رضی اللہ تعالی انہا و اردا بیان کر دیا نے، آقا دی پیاری بیٹی نبی پاک دلخت جگر سیدہ فاطمہ الزہرا رضی اللہ تعالی انہا و اردا سلام اللہ علیہا و صلوات اللہ علیہا کبھی کبھار اپنے ابو دی ملاقات واسطے آندیاں نے، اپنے ابو دی زیارت واسطے آندیاں نے، ویسے بیٹیاں میکی آیا ہی کر دیا نے، حضرات محبت لین واسطے، دعاواں لین واسطے آقا دی بیٹی بھی آیا کر دیے، امی جان فرماندیاں نے امام الانبیاء جناب محمد رسول اللہ صلی اللہ علیہ وآلہ وسلم نے پتہ چلتا ہے کہ میری بیٹی فاطمہ آ رہی ہے، اور تیاں والے سنو پیار کیوے دینا ہے، محبتہ کیوے دینیاں نے، شفقتہ کیوے کرنیاں نے، احترام کس طرح کرنا ہے، آقا کھڑے ہو جایا کر دے، آقا اپنی مسرت نو چھوڑ دیا کر دے، آقا اپنے بیٹھنے والی جگہ اور عزت وقار والی جگہ میرے آقا چھوڑ کے اگے بڑھ کے بیٹی فاطمہ دے استقبال کر دے نے، اور حضرات نبی پاک آقا دی آقا اپنی بیٹی دے ماتھے دے بوسے دیا کر دے، محبت نے میرے آقا پیار کریا کرو، سنو امام الانبیاء جناب محمد رسول اللہ صلی اللہ علیہ وسلم سیدہ فاطمہ نو لیا کے آقا اپنی عزت والی جگہ تے بٹھایا کر دے، جتھے کسی دی ضرورت نہیں کو جا کے بیٹھ جائے، ہاں ہاں میرے آقا علیہ السلام اس جگہ تے بٹھایا کر دے، اور امت نو سبق دیتا ہے، دیکھ لو میں محمد کریم اپنی بیٹی نال کس طرح پیار کر رہے ہیں، اس پیاری بیٹی دے بیٹے سیدنا پیارے حسن دے حسین نے رضی اللہ تعالیٰ عنہما وارضا، اور سنو میں تو کہا کرنا اللہ دی قسمیں اتنا کوئی بندہ اپنے حقیقی بیٹے نال اتنا پیار نہیں جے کردا، حقیقی فرزند نال اتنا پیار نہیں کردا، اور جنہ پیار میرے محمد کریم نے اپنے نواسے نال کر کے دکھا چھڑے آئے، ویسے نواسے بڑے پیارے ہوندے نے، نواسیاں بڑیاں پیاریاں ہوندیاں نے، حضرات رات یار نہ سنیے، لیکن میرے محمد کریم دی محبت دی ابتدا انتہا سنیے، عرض کرنا چاہنا امام الانبیاء جناب محمد رسول اللہ صلی اللہ علیہ وآلہ وسلم دا اے بڑا دوتا، نبی پاک دا بڑا نواسا پیارے حسن رضی اللہ تعالی عنہ و ارضا، اے تین ہجری رمضان المبارک اندر پیدا ہوئے، اور سیدنا پیارے حسین یعنی چھوٹے نبی پاک دے نواسے آقا دا چھوٹا دوتا، نبی پاک دی بیٹی دا پیارا بیٹا حضرت حسین رضی اللہ تعالی عنہ و ارضا، حضرات پانچ شعبان اے سن چار ہجری نو پیدا ہوئے نے، مختصر جی بات عرض کرنا چاہنا، صحیح روایت ہے جدو نبی پاک دے دونوں نواسے پیدا ہوئے نے، پیارے حسن دا نام حضرت حسن دا نام حمدہ رکھیا گیا، اور پیارے حسین دا نام اے جعفر رکھیا گیا ہے، صحیح حدیث طیب ہے، اور سنو سنو امام الانبیاء جناب محمد رسول اللہ صلی اللہ علیہ وآلہ وسلم نے
अपनी नबूबत वाली सच्ची जबान विच तकल्लम फरमाया है। देखो इन्हां नवासियां नबी नूं किन्ना प्यार है और महबूब पैगंबर दे नाल नाल मेरे अल्लाह नूं भी बड़ा प्यार जे, अल्लाह नूं भी बड़ी मुहब्बत है। इस वास्ते मेरा तेरा हक बनदा है अपने जान तो ज्यादा इन्हां नाल प्यार किया जाए, मुहब्बत की जाए। और सुनो तेरा ध्यान दे नाल इमाम अलंबिया जनाबे मुहम्मद रसूलुल्लाह कह दो सल्लल्लाहु अलैहि व आलिहि वसल्लम नाल ए भी आलिहि पढ़ लिया कर, मेरी एक मोहब्बत है क्योंकि नबी पाक दे जात पाक दे ये दुरूद पाक दा पढ़ना ही पढ़ना है ते क्यों ना होवे नाल नबी दी आल दा भी जिक्र हो जाए। रहमत ही रहमत ने, बरकत ही बरकत ने। इमाम अलंबिया जनाबे मुहम्मद रसूलुल्लाह सल्लल्लाहु अलैहि व आलिहि व सल्लम दे दोनों दोते दोनों नवासे नबी दे बेटी दे बेटे प्यारे हसन रजी अल्लाह तआला अन्हु व अर्ज़ा और प्यारे हुसैन रजी अल्लाह अन्हु व अर्ज़ा। हज़रत अल्लाह भी राजी और अल्लाह ने राजी कर भी छड़े आए। हज़रत ध्यान न सुनिए इन्हां दे मुतालिक मेरे पाक पैगंबर इमाम उल अंबिया जनाब मुहम्मद रसूलुल्लाह सल्लल्लाहु अलैहि व आलिहि व सल्लम फरमांदे ने ओ मिर्तु, सुनो आका फरमांदे ने ओ मिर्तु अन ओ गैरा इस्मा हाज़ीन। सही रिवायत है मेरे पाक पैगंबर अली सलाम फरमांदे ने सहाबा मैनू हुक्म दिता गया है, अल्लाह ने मैनू ऑर्डर फरमाया है, अल्लाह ने मेरे हुक्म फरमा दिता है ऐ मेरे आका सोनिया इन्हां दोनों नवासियां दे नाम तब्दील कर देवो। इन्हां आकाश सोने इन्हां दे नाम चेंज कर, नाम इन्हां दे बदल दे आ जे। हजरात मेरे पाक पैगंबर इमाम अल अंबिया अलैहि सलाम फरमांदे ने इन्हां दा प्यारा नाम अल्लाह ने चेंज करवा दिता है। आका जी फिर नाम केड़ा रखा गया है? हजरात आना समाज की दिए मेरे पाक पैगंबर इमाम अल अंबिया अलैहि सलातु वस्सलाम ने बड़े बेटे का नाम हसन रखिया है, छोटे बेटे का नाम हुसैन रख छड़िया है। नाम भी अल्लाह ने पसंद किए ने। सही रिवायत सुनिए इन्हां नामां दे इंतखाब भी मेरे अल्लाह ने फरमाया है। हजरात किन्ने प्यारे बेटे इस तरह क्या देना चाहना है। हजरात सिर्फ नाम ही अल्लाह ने पसंद नहीं की थी बल्कि अल्लाह पाक ने ये सारा खानदान ही चुनिया है। हजरात मशहूर आया मुबारक पढ़ के आया है माल की कायनात दा कुरान बोलिया है पर मैं बिस्मिल्लाहिर रहमानिर रहीम إِنَّ اللَّهَ اصْطَفَى آدَمَ وَنُوحًا وَآلَ إِبْرَاهِيمَ وَآلَ عِمْرَانَ عَلَى الْعَالَمِينَ اینو ذرا تھوڑا جا صحیح کرو حضرات عرض کرنا چاہنا مال کی کائنات دا قرآن بولیا ए मेरे पाक पैगंबर इमाम अल अंबिया जनाब मुहम्मद रसूलुल्लाह सल्लल्लाहु अलैहि व आलिहि व सल्लम का सुनया इन्नल्लाह अस्तफा आदम आगा सुने अल्लाह सुबहान व तआला ने प्यारे आदम नबी दो सुनया प्यारे आदम दे इंतखाब कीता है माल के कायनात ने प्यारे आदम नू पसंद फरमाया। वैसे सारे पसंदीदा ने लेकिन जिन्होंने अल्लाह पाक ने बिलखसूस अल्लाह ने जात नसीब फरमाया इन्नल्लाह अस्तफा आदम व नूहन आगा सुनया अल्लाह पाक ने प्यारे आदम ते नूह नू चुन लिया अगे की है व आला इब्राहीम व आला इमरान अलल आलमीन। अल्लाह जल्ला शानुहु ने आले इमरान पसंद फरमाया और अल्लाह पाक ने आले इब्राहिम नो पसंद फरमाया है। आले इब्राहिम दा अल्लाह ने इंतखाब फरमाया है। हजरात अल्लाह सुबहान व तआला ने आले इब्राहिम ने सुनिया जरी गल मैं सुनाना चाहना सुनिया मेरे पाक पैगंबर इमाम अल अंबिया अलैहि सलातु वस्सलाम दा सारा खानदान आले इब्राहिम है। नबी दा सारा खानदान जिन्ना नबी दा कलमा पढ़िया है महबूब पैगंबर अलैहि सलातु वस्सलाम दे सहाबी बन गए ये सारा नबी दा खानदान आले इब्राहिम या आले इब्राहिम या आले मुहम्मद कह लें चूंकि इमाम अल अंबिया जनाब मुहम्मद रसूलुल्लाह सल्लल्लाहु अलैहि व आलिहि व सल्लम ने फरमा के लोगो
اللہ تعالیٰ نے آج پیار ابراہیم دی اولاد جو میں محمد نو پسند فرمایا ہے، آمینہ دلال حبیب کبریا جناب محمد رسول اللہ صلی اللہ علیہ وآلہ وسلم ابراہیم دی آل وچوں تشریف لے آئے نے، ابراہیم دے خاندان وچوں نے، ابراہیم دی نسل وچوں نے، ابراہیم علیہ السلام دے خانوادہ ہے۔ اللہ سبحانہ و تعالیٰ نے ابراہیم نبی دا سارا خاندان چن لیا ہے۔ جڑی گل مرد کرنا تنا سونے آئے، جنہوں اللہ نے چنے آئے، جنہ دا اللہ نے انتخاب فرمایا، ان اندر میرے حسن بھی موجود نے، پیارے حسین بھی موجود نے رضی اللہ تعالیٰ عنہ و ارضائے۔ تا پتہ چلے آئے کہ انہ نال اللہ نو بڑا پیار ہے، اللہ نو بڑی محبت ہے۔ اور میں ایک محبت ایک اور دلیل پہ صحیح روایت ہے، امام الانبیاء جناب محمد رسول اللہ صلی اللہ علیہ وآلہ وسلم آقا عشاء دی جماعت کروان واسطے، یا ایک روایت مطابق آقا فجر دی جماعت دی امامت کروان واسطے آقا مسجد نبوی اندر تشریف لے آئے۔ اللہ میں نے تہنوں بھی لے جائے، اللہ لے جائے، اللہ لے جائے، اللہ سبب پیدا کر دے، حالات پیدا کر دے، اللہ صبر اور جیدے جیدے مکے لے جائے، مدینے لے جائے۔ امام الانبیاء جناب محمد رسول اللہ صلی اللہ علیہ وآلہ وسلم آقا جماعت کروا رہے ہیں، آقا دے دونوں دھوتے نبی دے دونوں نواسے، آقا دی بیٹی دے بیٹے، سنیا دے آقا مدری کریم دی بیٹی دے بیٹے، میرے پاک پیغمبر امام الانبیاء جناب محمد صلی اللہ علیہ وآلہ وسلم دے نال مسجد دی اندر میرے آقا سیدی اندر تشریف لے جاندے نے، دونوں نوازی آقا دی کمر مبارک دے اوپر بیٹھ جاندے نے۔ آقا سیدی دے اندر دیکھو کتنا پیارا مندر ہے بنیا، آقا سیدی دے اندر، آقا سیدی دے اندر، سبحان اللہ سبحان اللہ، یہ دونوں نوازے، یہ دونوں بیٹے، دونوں شہزادے، دونوں ننے اپنے ننا نانا جان دی کمر مبارک تے چڑھ گئے نے۔ لوگ دیکھیا جی، اے آقا دی کمر تے سوار ہوئے نے میرے پاک پیغمبر کریم محمد کریم نے سجدہ لمبا فرما چھڑے آئے، ساری نماز یہ بھی اندر۔ سنو مسئلے دی گل ایک اور بھی سمجھا دیا، میرے آقا جماعت کروا رہے نے، آقا سیدے دے اندر دونوں شہزادے کمر تے چڑھ گئے، دونوں شہزادے آقا دی پشت مبارک تے چڑھ گئے، آقا سیدے سارے اٹھان لگے نے، نبی پاک ایک نو سجے بیٹھا دیتا، ایک نو کھبے بیٹھا دیتا، دوبارہ پھر سیدے دے اندر، پھر اوپر، پوری نماز میں مکمل ہوئی ہے، پوری نماز میں مکمل ہوئی ہے۔ گلہ دو تین سمجھ آئی، سنو، ایک دا مسئلہ یہ سمجھ آیا کہ میرے محمد کریم نو حسنین کریمین نال انتہائی زیادہ محبت ہے، بہت زیادہ پیار ہے۔ اور ایک اور بھی گل سمجھ آئی، اور سنو، نماز اندر کوئی بندہ بیٹے نو اٹھا لے، یہ بیٹی نو اٹھا لے، نماز اندر اگر کوئی بندہ بیٹی بیٹے نو یہ پکڑ کے سجے کھبے کر دے تو نماز اندر خلل واقع، بولا نماز اندر کمی واقع۔ یہ تو کئی لوگوں نے نماز کی کلیاں بنائیاں نے، تو شاید سنیا ہوئے گا، سجا انگوٹھا یہ نماز کی کلی ہے، یہ پٹنا نہیں، یہ ہلانا نہیں، اگر انگوٹھا ہل گیا تو کلی پٹی گئی تو نماز بھی ساری گئی۔ میں کہ تیری گئی میری نہیں جائے گی، کیونکہ میرے پاک پیغمبر محمد رسول اللہ صلی اللہ علیہ وسلم نماز پڑھا رہے نے، حسنین کریمین میرے آقا دے نال نال نے، کدی اوپر کدی نہیں تھے۔ اور ایک کو بھی وقت آیا ہے، امام الانبیاء محمد رسول اللہ صلی اللہ علیہ وسلم نے اپنی دوتی سیدہ حضرت زینب رضی اللہ تعالیٰ عنہ واردہ انہ دی بیٹی امامہ بنت زینب نے میرے آقا نے لوگوں اٹھا کے نماز ادا فرمائیے، آقا نماز پڑھیے، اور امت رو سب کا دی ہے کہ لوگوں اگر بچہ رو رہا ہوئے تو ماں بچے نو اٹھا کے نماز پڑھ سکتی، نماز اندر کمی واقع نہیں واقع ہوتی۔ مسئلے دی گل ہے، ہمیں کہہ دے جی نماز اندر کوئی حرکت نہیں، کہاں کوئی ضروری ہے، ویسے نہیں ہمیں کان کھرکی جا، ہاں جی سر کھرکی جاؤ،
ਇੱਕ ਜਨ ਬਿਮਾਰੀ ਹੁੰਦੀ ਨਾ, ਇਹ ਨਹੀਂ ਕਰਨਾ ਚਾਹੀਦਾ ਕੱਪੜੇ ਫਰੈਸ਼ ਹੱਥ ਛੱਡ ਦੇ, ਇਹ ਤਾਂ ਵੀ ਇਹ ਬਿਲਕੁਲ ਚੀਜ਼ਾਂ ਖਿਲਾਫ਼ ਸ਼ਰੀਅਤ ਨੇ। ਦਿਮਾਗ ਅੰਦਰ ਇਸ ਤਰ੍ਹਾਂ ਦੀ ਹਰਕਤ ਕਰਨਾ ਜਿੰਨੀ ਕੁ ਮੇਰੇ ਮੁਹੰਮਦ ਕਰੀਮ ਕੋਲ ਸਾਬਤ ਹੈ, ਬੱਚੇ ਨੂੰ ਸੱਜੇ ਕਰ ਲੈਣਾ, ਖੱਬੇ ਕਰ ਲੈਣਾ, ਬੱਚੇ ਨੂੰ ਬਿਠਾ ਦੇਣਾ, ਅਗਰ ਬੱਚਾ ਦਿਮਾਗ ਅੰਦਰ ਇਸ ਤਰ੍ਹਾਂ ਦੀ ਹਰਕਤਾਂ ਕਰ ਰਿਹਾ ਹੈ, ਅਗਰ ਤੰਗ ਕਰ ਰਿਹਾ ਹੈ, ਨਿਮਾਜ਼ ਅੰਦਰ ਕਮੀ ਵਾਕੇ ਨਹੀਂ ਜੋ ਹੁੰਦੀ। ਔਰ ਸੁਣੋ, ਇਮਾਮ ਉਲ ਅੰਬਿਆ ਜਨਾਬ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਸੱਲਮ ਨਿਮਾਜ਼ ਪੜ੍ਹਾ ਰਹੇ ਨੇ ਅਤੇ ਹਸਨੈਨ ਕਰੀਮ ਹੈ ਮੇਰੇ ਆਕਾ ਦੇ ਨਾਲ ਨਿਮਾਜ਼ 'ਚ ਗੋਇਆ, ਕੁਛ ਬੱਚੇ ਨੇ ਖੇਡ ਰਹੇ ਨੇ। ਕਿਸੇ ਸਿਹਾਬੀ ਨੂੰ ਕੋਈ ਇਤਰਾਜ਼ ਹੈ? ਬੋਲੋ, ਕੋਈ ਇਤਰਾਜ਼ ਹੋਇਆ? ਅਤੇ ਸਾਡੀ ਮਸਜਿਦ 'ਚੋਂ ਕਿਵੇਂ ਕੰਮ ਕਰਕੇ ਵੇਖੇ ਸੀ? ਜਿਹੜੇ ਪੱਕੇ ਨਿਮਾਜ਼ੀ ਨੇ ਨਾ, ਜਿਹੜੇ ਰਜਿਸਟਰਡ ਨਿਵਾਦੀ ਨੇ, ਨਸਲੀ ਫਸਲੀ ਨਿਵਾਦੀ ਨੇ, ਫਿਰ ਉਹਨਾਂ ਕੋਲ ਕੋਈ ਬੱਚਾ ਬਚ ਕੇ ਨਹੀਂ ਜਾਏਗਾ। ਮੈਂ ਓਪਨ ਦੀ ਬਾਤ ਕਰ ਰਿਹਾ ਕਿ ਉਹਨਾਂ ਕੋਲ ਕੋਈ ਬਾਲ ਬਚ ਕੇ ਫਿਰ ਨਹੀਂ ਜਾਂਦਾ, ਅਤੇ ਜਿਹੜਾ ਬਾਲ ਨੂੰ ਨਾਲ ਲੈ ਕੇ ਆਉਣ ਵਾਲਾ, ਸ਼ਾਇਦ ਉਹ ਵੀ ਦੁਬਾਰਾ ਮਸਜਿਦ ਵਿੱਚ ਨਾ ਆਉਣ ਦੀ ਜ਼ਰੂਰਤ ਕਰੇ, ਕਿਉਂਕਿ ਇੰਨੀ ਉਹਦੀ ਕਲਾਸ ਲੱਗਦੀ ਹੈ, ਇਹਨੇ ਸਰਟ ਕਰਨੇ, ਇਹਨੇ ਧੋਈ ਨਾ ਕੀਤੀ ਜਾਂਦੀ, ਅਤੇ ਇਹਨੂੰ ਨਿਆਣੇ ਖਿਡਾਉਣ ਵਾਸਤੇ ਰੱਖਿਆ ਹੈ, ਅਤੇ ਇਹਨੂੰ ਬੱਚੇ ਚੁੱਪ ਕਰਾਉਣ ਵਾਸਤੇ ਰੱਖਿਆ ਹੈ, ਘਰ ਨਹੀਂ ਸੰਭਾਲ ਸਕਦੀ ਹਾਂ, ਘਰ ਨਹੀਂ ਰੱਖ ਸਕਦੀ ਹਾਂ, ਇਹ ਬਿਲਕੁਲ ਹਰਕਤਾਂ ਖਿਲਾਫ਼ ਸ਼ਰੀਅਤ ਨੇ। ਹਜ਼ਰਾਤ ਨੇ ਬਾਲਿਗ ਬੱਚਾ ਉਹਦੇ ਆਨ ਜਾਨ ਨਾਲ ਨਿਮਾਜ਼ ਅੰਦਰ ਕਮੀ ਵਾਕਿਆ ਨਹੀਂ ਜੀ ਹੁੰਦੀ, ਸਵਾਬ ਅੰਦਰ ਕਮੀ ਵਾਕਿਆ ਨਹੀਂ ਹੁੰਦੀ। ਔਰ ਜਿਹੜੀ ਬਾਤ ਅਰਦ ਕਰਨਾ ਚਾਹੁੰਦਾ, ਇਮਾਮ ਉਲ ਅੰਬੀਆ ਜਨਾਬ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਅਲਿਹਿ ਵਸੱਲਮ ਨੇ ਲੋਕ ਨਿਮਾਜ਼ ਮੁਕੰਮਲ ਫਰਮਾਈ ਅਤੇ ਆਗਾ ਫਰਮਾਨ ਲੱਗਿਆ, ਅਬੂ ਹੁਰੈਰਾ ਜੀ ਦੀ ਆਗਾ ਸੋਹਣਿਆ, ਆ ਅਬੂ ਹੁਰੈਰਾ ਜਲਦੀ ਤਸ਼ਰੀਫ ਆਗਾ ਦੀ ਹਾਜ਼ਰ, ਮੇਰੇ ਪਾਕ ਪੈਗੰਬਰ ਅਲੈਹਿ ਸਲਾਮ ਫਰਮਾਉਂਦੇ ਨੇ, ਇਹਨਾਂ ਦੋਨਾਂ ਨਵਾਸਿਆਂ ਨੂੰ, ਇਹਨਾਂ ਮੇਰੇ ਦੋਨਾਂ ਬੇਟਿਆਂ ਨੂੰ ਉਂਗਲੀ ਨਾਲ ਲਾ ਲੈ ਅਤੇ ਮੇਰੀ ਬੇਟੀ ਫਾਤਮਾ ਦੇ ਘਰ ਛੱਡਿਆ, ਅੱਲਾ ਅੱਲਾ ਮਾਂ ਇੰਤਜ਼ਾਰ ਕਰਦੀ ਹੋਏਗੀ। ਨਸਲੇ ਅਬੂ ਹੁਰੈਰਾ ਕਹਿੰਦੇ ਨੇ, ਮੈਂ ਇਹਨਾਂ ਬੱਚਿਆਂ ਨੂੰ ਉਂਗਲੀ ਨਾਲ ਲਾਲ ਲਾ ਲਿਆ, ਹਸਨੈਨ ਕਰੀਮੈਨ ਪਿਆਰੇ ਅਬੂ ਹੁਰੈਰਾ ਦੇ ਨਾਲ ਨੇ, ਰਜ਼ੀ ਅੱਲਾਹੁ ਤਾਲਾ ਵਾਰਦਾ ਕਹਿੰਦੇ ਨੇ, ਅਚਾਨਕ ਮੈਂ ਮਸਜਿਦ ਦੇ ਬਾਹਰ ਨਿਕਲਣਾ ਵਾ, ਬਹੁਤ ਜ਼ਿਆਦਾ ਹਨੇਰਾ, ਕਿਉਂਕਿ ਲੈਟਿੰਗ ਤਾਂ ਹੈ ਨਹੀਂ, ਕੋਈ ਬੱਤੀ ਦੇ ਇੰਤਜ਼ਾਮ ਨਹੀਂ, ਇੰਤਹਾਈ ਜ਼ਿਆਦਾ ਹਨੇਰਾ, ਇੰਤਹਾਈ ਜ਼ਿਆਦਾ ਹਨੇਰਾ, ਅੱਲਾ ਅੱਲਾ ਅੱਲਾ, ਬੱਚੇ ਡਰ ਰਹੇ ਨੇ, ਬੱਚੇ ਡਰ ਰਹੇ ਨੇ, ਪਰੇਸ਼ਾਨ ਪਰੇਸ਼ਾਨ ਨੇ। ਤਵੱਜੋ ਫਰਮਾਈ, ਅਬੂ ਹੁਰੈਰਾ ਕਹਿੰਦੇ ਨੇ, ਲੋਕ ਮੈਂ ਕੀ ਦੇਖਣਾ ਵਾ, ਅਚਾਨਕ ਆਸਮਾਨ ਦੇ ਬਦਲੀ ਚਮਕਦੀ ਏ, ਹਰ ਪਾਸੇ ਰੋਸ਼ਨੀ ਰੋਸ਼ਨੀ ਹੋ ਜਾਂਦੀ ਏ, ਜਦ ਤੱਕ ਦੋਨੋਂ ਨਵਾਸੇ ਮਾਂ ਘਰ ਨਹੀਂ ਪਹੁੰਚੇ, ਰੋਸ਼ਨੀ ਖਤਮ ਨਹੀਂ ਹੋਈ। ਮੁਹੱਬਤ ਇਹਨਾਂ ਦਾ ਡਰਨਾ ਮੇਰੇ ਅੱਲਾਹ ਨੂੰ ਵੀ ਪਸੰਦ ਨਹੀਂ ਅਤੇ ਅੱਲਾਹ ਨੂੰ ਵੀ ਗਵਾਰਾ ਨਹੀਂ, ਜੇ ਮੇਰੀ ਮੁਹੱਬਤ ਇਹ ਕਹਿੰਦੀ। ਬੱਚਿਆਂ ਦਾ ਡਰਨਾ ਅੱਲਾਹ ਨੂੰ ਗਵਾਰਾ ਨਹੀਂ, ਅੱਲਾਹ ਨੇ ਰੋਸ਼ਨੀ ਦਾ ਇੰਤਜ਼ਾਮ ਕਰ ਛੱਡਿਆ। ਅਬੂ ਹੁਰੈਰਾ ਕਹਿੰਦੇ ਨੇ ਰਜ਼ੀ ਅੱਲਾਹ ਤਾਲਾ ਨੂੰ, ਮੈਂ ਜਲਦੀ ਨਾਲ ਲੈ ਕੇ ਸੱਯਦਾ ਫਾਤਮਾ ਦੇ ਘਰ ਚਲਾ ਜਾਂਦਾ, ਦਰਵਾਜ਼ਾ ਕਟਕਟਾਇਆ, ਬੱਚਿਆਂ ਨੂੰ ਅੰਦਰ ਘਰ ਛੋੜਿਆ, ਬੱਤੇ ਅੰਦਰ ਤਸ਼ਰੀਫ ਲੈ ਜਾਂਦੇ ਨੇ, ਜਦ ਤੱਕ ਮਾਂ ਕੋਲ ਨਹੀਂ ਪਹੁੰਚੇ, ਰੋਸ਼ਨੀ ਖਤਮ ਨਹੀਂ ਹੋਈ, ਤਾਂ ਹੀ ਦਰਦ ਕਰ ਰਹੇ। ਇਨ ਅੱਲਾ ਹਸਤਫਾ ਆਦਮ ਵਨੂਹੁ ਵਆਲਾ ਇਬਰਾਹੀਮ ਵਆਲਾ ਇਮਰਾਨ ਅਲਲ ਆਲਮੀਨ ਹਸਨੈਨ ਕਰੀਮੈਨ ਨਾਲ ਅੱਲਾ ਤਾਲਾ ਨੂੰ ਵੀ ਪਿਆਰੇ ਰਸੂਲੁੱਲਾ ਨੂੰ ਵੀ, ਬੋਲੋ ਬੋਲੋ ਬੋਲੋ, ਰਸੂਲੁੱਲਾ ਨੂੰ ਵੀ। ਉਹ ਜਿਹਨਾਂ ਨਾਲ ਅੱਲਾਹ ਨੂੰ ਮੁਹੱਬਤ ਹੋਵੇ ਅਤੇ ਰਸੂਲ ਅੱਲਾਹ ਨੂੰ ਪਿਆਰ ਹੋਵੇ, ਕਿਆ ਉਹਨਾਂ ਨਾਲ ਇਹ ਮੁਹੱਬਤ ਕਰਨਾ ਮੇਰਾ ਤੁਹਾਡੇ ਇਮਾਨ ਦਾ ਹਿੱਸਾ ਨਹੀਂ? ਇਮਾਮ ਉਲ ਅੰਬੀਆ ਜਨਾਬ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਅਲਿਹਿ ਵਸੱਲਮ ਨੂੰ ਵੀ ਪਿਆਰੇ, ਹਸਨੈਨ ਕਰੀਮੈਨ ਨਾਲ ਪਿਆਰੇ। ਇੱਕ ਉਹ ਵੀ ਵਕਤ ਆਇਆ, ਹਜ਼ਰਤ ਆਨਾ ਸਮਾਜ ਕੀਜੀਏਗਾ, ਅੱਲਾਹ ਦੇ ਪਾਕ ਪੈਗੰਬਰ ਇਮਾਮ ਉਲ ਅੰਬੀਆ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਅਲਿਹਿ ਵਸੱਲਮ ਆਕਾ ਸੈਯਦਾ ਫਾਤਮਾ ਦੇ ਘਰ ਤਸ਼ਰੀਫ ਲੈ ਜਾਂਦੇ ਨੇ, ਤਵੱਜੋ ਫਰਮਾਈਏਗਾ, ਮੇਰੇ ਪਾਕ ਪੈਗੰਬਰ ਅਲੈਹਿ ਸਲਾਮ ਨੇ ਕੀ ਦੇਖਿਆ, ਇਹ ਦੋਨੋਂ ਨਵਾਸੇ, ਦੋਨੋਂ ਬੇਟੇ, ਦੋਨੋਂ ਦੋਤੇ, ਨਬੀ ਦੀ ਬੇਟੀ ਦੇ ਬੇਟੇ, ਸੁਭਾਨ ਅੱਲਾਹ, ਰਜ਼ੀ ਅੱਲਾਹੁ ਤਾਲਾ ਅਨਹੁ ਮਾ ਵਅਰਦਾ, ਇਹ ਦੋਨੋਂ ਬਿਲਕ ਰਹੇ ਨੇ, ਰੋ ਰਹੇ ਨੇ, ਬੜੇ ਪਰੇਸ਼ਾਨ ਨੇ। ਮੇਰੇ ਪਾਕ ਪੈਗੰਬਰ ਇਮਾਮ ਉਲ ਅੰਬੀਆ ਜਨਾਬ ਮੁਹੰਮਦ
सल्लल्लाहु अलैहि व आलिहि व सल्लम फरमाते हैं फातिमा बेटे क्यों रोंदे ने फातिमा किस बात बिलकरे ने किस बात परेशान है अब्बू जी कारण ना खान नु मौजूद है ना पीन नु मौजूद है ए बच्चियां नु भुख पे याद रोन ते मजबूर कर छड़े आए हजरत रात यान सुनिए अल्लाह दे पाक पैगंबर इमामुल अंबिया जनाब मोहम्मद रसूलुल्लाह सल्लल्लाहु अलैहि व आलिहि व सल्लम फरमा लगे फातिमा ले आदरा हसन को पकड़ा दे सैयदा फातिमा ने हसन को पकड़ाया है मेरे पाक पैगंबर अली सलातो व सलाम ने अपनी प्यारी जुबान और प्यारे हसन दे मुंह अंदर दाखिल फरमा देता है नबी दा दोता जबान चूसन लग पे आए थोड़ी देर बाद बच्चा खामोश हो गया फरमा लगे हुसैन ने पकड़ा रजी अल्लाह अल्लाह जिथ्यो तेरे वली लेटे ने उन्हां दी कब्रां ते करोड़ रहमतां नादल फरमा अल्लाह साडा हशर उन्हां नाल कर दे मुहब्बत अल्लाह उन्हां नाल नसीब फरमा दे इमामुल अंबिया जनाबे मुहम्मद रसूलुल्लाह सल्लल्लाहु अलैहि वसल्लम फरमा लगे बेटी फातिमा प्यारे हुसैन नु पकड़ा दे हुसैन नु पकड़िया मेरे आका ने लोगो मुहब्बत दी गल्लां प्यार दी गल्लां नबी पाक नु प्यारे हुसैन दा रोना गवारा नहीं रोना मेरे नबी नु बर्दाश्त नहीं इमामुल अंबिया अलैहि सलातु वसलाम ने अपने मुबारक जबान नु प्यारे हुसैन दे मुंह मुबारक अंदर दाखिल फरमाया है प्यारे हुसैन नबी दी पाक जबान चूसिया हुसैन भी खामोश हो जाते ने तैनार मेरे पाक पैगंबर इमामुल अंबिया जनाबे मोहम्मद सल्लल्लाहु अलैहि व आलिहि व सल्लम फरमान लगे ऐ अल्लाह मैं इन नाल प्यार करना तू भी प्यार कर तू भी मोहब्बत कर मोहब्बत हुसैन हसनैन करीम नबी पाक नु प्यार मैं हदीस पेश कर रहे हैं किसी कहानियां का मैं कायल नहीं सजे खबे मैं गल्ला सुनाने का कायल नहीं तुसी बड़े सुनते रहते हो इन्हों दिनों के अंदर आदि जिन्ने खदीब उन्हीं गल्ला उन्हें वाकयात उन्हीं दास्ताना मैं प्यार हसन हुसैन की उही शान बयान करांगा जो मेरे मुहम्मद करीम ने समझा दी है मैं इन्हों की शान बयान करना इन्हों का ईमान बयान करना इन्हों की सीरत बयान करना इन्हों के हालात वाकयात बयान करना हजरात इन्हों की मुहब्बत समरात फवाद बयान करना सुनो इन्होंने नाल बुगत और अदावत में नुकसान बयान करना लेकिन सुनो हसन हुसैन नाल मैं मुहब्बत करना प्यार करना अकीदत रखना एहतराम करना तदीम करना तकरीम करना अदब हया करना और इन्होंने मुहब्बत मैं अपने ईमान का हिस्सा समझना लेकिन मैं इन्होंने मुश्किल कुशा ये भी कीदे दी गल सुनो मुश्किल कुशा मेरा अल्लाह है बहुत मुश्किल कुशा आदली सुनिए इमामुल अंबिया जनाबे मोहम्मद रसूलुल्लाह सल्लल्लाहु अलैहि व आलिहि व सल्लम एक दिन घर तशरीफ ले आए बेटी फातिमा दे घर घर अंदर ना अली मौजूद ने प्यारी ना प्यारे हसन हुसैन मौजूद ने अकेली प्यारी बेटी सैयदा फातिमा रज़ी अल्लाहु अन्हा इमामुल अंबिया जनाबे मोहम्मद रसूलुल्लाह सल्लल्लाहु अलैहि व आलिहि व सल्लम फरमा लगे बेटा फातिमा हसन किते हुसैन किते अब्बू जी अपने बाप नाल मजदूरी ते गए ने आका जी अली मजदूरी करन गए ने अली दिहाड़ी करन गए ने अली नौकरी ते गए ने तो जान लग्या पुत्रां नूं वी नाल लै गए ने आका फरमान लगे फातिमा इन्नी गर्मी तू क्यों जान देता है अबू जी बाप की मुहब्बत ही चले गए ने बाप दे नाल अल्लाह अकबर कबीरा और सुनो सुनो हसन भी प्यासा हुसैन भी प्यासा हसन नूं खाने की जरूरत है मेरे हुसैन नूं खाने की जरूरत है और इन्हां दे बाबे अली नूं खाने की जरूरत है लेकिन जरूरत किवें पूरी कर रहे ने है अल्लाह अल्लाह तेरे सही अकीदा दे दे अल्लाह सही ईमान नसीब फरमाए मुहब्बत कर अली नु अली जानिया कर अली नु खुदा ना आखिया कर इमामुल अंबिया जनाबे मुहम्मद रसूलुल्लाह सल्लल्लाहु अलैहि व आलिहि व सल्लम ने उते खड़े होके दुआ की दिया ए अल्लाह मैं मुहम्मद करीम दुआ करना जड़ा मेरे दोना नवासियां नो दोना बेटियां नो दोना दोतियां नो खाना खिलाए अल्लाह तू ओदे ते राजी हो जाना अल्लाह ओदे ते और ए सादत किनू मिली
پیارے عبد الرحمن بن عوف رضی اللہ تعالیٰ عنہ وارضان میرے، سبحان اللہ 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 اللہ، عرض کرنا چاہنا، محبت کر، پیار کر، عقیدہ دا بھی خیال کر، عقیدہ دی فکر کر، عرض کرنا چاہنا، سونیا پیارے حسنین کریمین نال، اللہ نو بھی پیارے، رسول اللہ نو بھی پیارے، صحابہ نو بھی پیارے، اور سنو امام الانبیاء جناب محمد رسول اللہ صلی اللہ علیہ وآلہ وسلم ایک دن نا میرے پاک پیغمبر علیہ الصلوۃ والسلام دے کندھیاں دے اوپر پیارے حسین سوار نے، آقا دے کندھیاں دے اوپر حسین سوار نے، ایک صحابی دی نظر پہ کہن لگا سبحان اللہ سبحان اللہ، حسین تیری سواری کنی سونی ہے، حسین تو کنی سونی کنویس بنائے رکھی ہے، حسین تو کتنے چڑھے ہیں، اللہ اکبر کبیرہ، امام الانبیاء جناب محمد رسول اللہ صلی اللہ علیہ وآلہ وسلم فرمان لگے صحابہ سن لو، اگر سواری بہترین ہے تے سوار بھی لا جواب ہے، سواری نظر آئی ہے تے سوار نظر نہیں آیا، سواری لا جواب اللہ اللہ اللہ، میں تاں تے محبت نہ کہا کرنا، پیار نہ کہا کرنا، ہونٹ میرے آقا دے تے چہرہ اے حسین دا، نانے نال پیار بڑا گہرا اے حسین دا، محبت پیار، ہونٹ میرے آقا دے، ہونٹ میرے آقا دے تے چہرہ اے حسین دا، نانے نال پیار بڑا گہرا اے حسین دا، آقا دے کندھیاں تے، سنو سنو، آقا دے کندھیاں تے جدوں بیندے ہون گے، دیکھ دیکھ یار اصحاب کہندے ہون گے، زلفاں زلفاں حضور دیاں، زلفاں حضور دیاں سیرہ اے حسین دا، نانے نال پیار بڑا گہرا اے حسین دا، ہونٹ میرے آقا دے تے چہرہ اے حسین دا، نانے نال پیار بڑا گہرا اے حسین دا، بڑی محبت دی گل کرنا چاہنا، ماں جی دی فاطمہ تے بابا جی دا علی اے، ہاشمی خاندان شان وی بھلی اے، ماں جی دی فاطمہ تے بابا جی دا علی اے، ہاشمی خاندان شان وی بھلیے، توجہ فرمائیے گا توجہ فرمائیے گا، اچا اے گھرانا اچا اے گھرانا اچا ڈیرا اے حسین دا، اچا اے گھرانا اچا ڈیرا اے حسین دا، نانے نال پیار بڑا گہرا اے حسین دا، حضرت آنا سنیے کون پیارے حسین نے رضی اللہ تعالیٰ عنہ وارد جنہیں دے متعلق اللہ دے نبی نے فرمایا حسین منی وانا من الحسین، لوگ حسین میرے وچوں میں حسین وچوں ہاں، حسین منی وانا من حسین، حضرات ترجمہ میں کر دینا و توجہ کیجیے گا، لوگ میرا دل میری روح میرا چین، میں آ حسین وچوں میرے جو حسین، میں آ حسین وچوں میرے جو حسین، توجہ فرمائیے گا، بچپن کتنا سنہرا اے حسین دا، نانے نال پیار بڑا گہرا اے حسین دا، میری محبت نوٹ کیجیے، میرا پیار نوٹ، میرا عقیدہ نوٹ کیجیے، تمہیں انتہا نہ سنیے، طاہر مینوں فخر حسین پیر میرا اے، جتھے نی حسین اتھے آج بھی ہندھیرا اے، ساڈیا ایمانا چ سویرا اے حسین دا، نانے نال پیار بڑا گہرا اے حسین دا، اللہ اللہ ہونٹ میرے آقا دے تے چہرہ اے حسنین دا، نانے نال پیار بڑا گہرا حسنین دا، اللہ سانوں بھی پیار نصیب فرمائے، محبت کیجیے پیار کیجیے، اللہ دے پاک پیغمبر امام الانبیاء جناب محمد رسول اللہ صلی اللہ علیہ وآلہ وسلم حسنین کریم نال پیار کر دے، اور آقا دے صحابہ بھی، صحابہ بھی پیار کر دے، بیسیو مثالہ بیسیو رویتا نے، اور وقت سنیے، پیارے عمر بن خطاب رضی اللہ عنہ، سیدنا پیارے عمر بن خطاب رضی اللہ تعالیٰ عنہ نے اپنے دور حکومت دے اندر امیر المومنین نے
ਬੱਚਿਆਂ ਦੇ ਵਜ਼ੀਫੇ ਮੁਕਰਰ ਕੀਤੇ ਬੈਤੁਲ ਮਾਲ ਵਿੱਚੋਂ ਤਵੱਜੋ ਔਰ ਹਸਨ ਹੁਸੈਨ ਨੂੰ ਬਦਰ ਸਿਹਾਬੀਆਂ ਦੇ ਮੁਤਾਬਕ ਇਹਨਾਂ ਦਾ ਵਜ਼ੀਫਾ ਮੁਕਰਰ ਕਰ ਦਿੱਤਾ ਹੈ। ਹਾਲਾਂਕਿ ਬਦਰੀ ਨਹੀਂ, ਮੇਰਾ ਹੁਸੈਨ ਵੀ ਬਦਰ ਅੰਦਰ ਨਹੀਂ ਪਹੁੰਚਿਆ, ਹਸਨ ਵੀ ਬਦਰ ਅੰਦਰ ਨਹੀਂ ਪਹੁੰਚਿਆ, ਛੋਟੀ ਜੀ ਉਮਰ ਇਹ ਦੋਨੋਂ ਨਬੀ ਦੇ ਦੋਨੋਂ ਨਵਾਜ਼ੇ ਬਦਰ ਅੰਦਰ ਨਹੀਂ ਪਹੁੰਚੇ, ਲੇਕਿਨ ਹਜ਼ਰਤ ਉਮਰ ਬਿਨ ਖੱਤਾਬ ਰਜ਼ੀ ਅੱਲਾਹੁ ਤਾਲਾ ਨੂੰ ਅਰਦਾ ਨੇ ਇਹਨਾਂ ਦਾ ਵਜ਼ੀਫਾ ਮੁਕਰਰ ਕੀਤਾ ਹੈ ਅਤੇ ਬਦਰੀ ਸਿਹਾਬੀਆਂ ਦੇ ਬਰਾਬਰ ਵਜ਼ੀਫਾ ਮੁਕਰਰ ਕਰ ਦਿੱਤਾ ਹੈ। ਅੱਲਾਹੁ ਅਕਬਰ ਕਬੀਰ। ਔਰ ਸੁਣੋ, ਇਹਨਾਂ ਦਾ ਬੇਟਾ ਅਬਦੁੱਲਾ ਬਿਨ ਉਮਰ ਕਹਿਣ ਲੱਗੇ, ਉਮਰ ਦੇ ਬੇਟੇ ਨਾ ਅਬਦੁੱਲਾ, ਅੱਬੂ ਜੀ ਬਦਰ ਅੰਦਰ ਹੁਸੈਨ ਵੀ ਨਹੀਂ ਪਹੁੰਚੇ, ਹਸਨ ਵੀ ਨਹੀਂ ਪਹੁੰਚੇ ਅਤੇ ਮੈਂ ਵੀ ਨਹੀਂ ਪਹੁੰਚਿਆ, ਅਤੇ ਮੇਰਾ ਵਜ਼ੀਫਾ ਤੁਸੀਂ ਆਮ ਬੱਚਿਆਂ ਤਰ੍ਹਾਂ ਜਨਾਬ ਆਮ ਬੱਚਿਆਂ ਤਰ੍ਹਾਂ ਮੇਰਾ ਵਜ਼ੀਫਾ ਮੁਕਰਰ ਕੀਤਾ ਹੈ। ਹਜ਼ਰਤ ਜੀ ਅੱਬੂ ਜੀ ਹਸਨ ਹੁਸੈਨ ਰਜ਼ੀ ਅੱਲਾਹ ਅਨਹੁਮਾ ਦਾ ਵਜ਼ੀਫਾ ਤੁਸੀਂ ਬਦਰੀ ਸਿਹਾਬੀਆਂ ਦੇ ਮੁਤਾਬਕ ਬਣਾ ਛੱਡਿਆ ਹੈ। ਚਲੋ ਬਦਰੀ ਸਿਹਾਬੀਆਂ ਜੈਸਾ ਨਹੀਂ, ਕੰਮ ਅਜ਼ ਕੰਮ ਕੋਈ ਡਬਲ ਤਾਂ ਹੋ ਜਾਣਾ ਚਾਹੀਦਾ ਮੇਰਾ ਵਜ਼ੀਫਾ। ਉਹ ਸੁਣੋ, ਉਮਰ ਤੇਰੀ ਅਸਮਤ ਤੋਂ ਸਦਕੇ ਜਾਵਾਂ, ਉਮਰ ਤੇਰੇ ਪਿਆਰ ਤੋਂ ਸਦਕੇ ਜਾਵਾਂ, ਉਮਰ ਤੇਰੇ ਇਮਾਨ ਤੋਂ ਸਦਕੇ ਜਾਵਾਂ, ਕਿੰਨਾ ਪਿਆਰ ਹਸਨੈਨ ਕਰੀ ਮੈਂ ਨਾਲ। ਆ ਫਰਮਾਨ ਲੱਗੇ, ਬੇਟਾ ਬਿਲਕੁਲ ਤੇਰੀ ਗੱਲ ਠੀਕ ਹੈ, ਬਦਰ ਅੰਦਰ ਹਸਨ ਵੀ ਨਹੀਂ ਪਹੁੰਚੇ, ਹੁਸੈਨ ਵੀ ਨਹੀਂ ਪਹੁੰਚੇ ਅਤੇ ਤੂੰ ਵੀ ਨਹੀਂ ਪਹੁੰਚਿਆ, ਲੇਕਿਨ ਇਹ ਗੱਲ ਯਾਦ ਰੱਖਣਾ, ਹਸਨ ਹੁਸੈਨ ਜੈਸਾ ਤੂੰ ਵੀ ਨਾਨਾ ਲੈ ਕੇ ਆ। ਨਹੀਂ ਸਮਝਦੇ, ਹਸਨ ਹੁਸੈਨ ਜੈਸਾ ਨਾਨਾ ਲੈ ਕੇ ਆ, ਉਹਨਾਂ ਜੈਸੀ ਅੰਮੀ ਲੈ ਕੇ ਆ, ਉਹਨਾਂ ਜੈਸਾ ਬਾਬਾ ਲੈ ਕੇ ਆ। ਅੱਬੂ ਜੀ ਇਹ ਕਿੱਥੋਂ ਲੈ ਕੇ ਆਵਾਂ? ਫਰਮਾਨ ਲੱਗੇ, ਬੇਟਾ ਸੁਣ ਲੈ, ਅਗਰ ਹਸਨੈਨ ਕਰੀ ਮੈਂ ਜੈਸਾ ਤੇਰੇ ਕੋਲ ਨਾਨਾ ਨਹੀਂ, ਤੇਰੇ ਕੋਲ ਅੰਮੀ ਨਹੀਂ, ਤੇਰੇ ਕੋਲ ਬਾਬਾ ਨਹੀਂ, ਫਿਰ ਉਹਨਾਂ ਜੈਸਾ ਵਜ਼ੀਫਾ ਵੀ ਤੇਰਾ ਬਣ ਸਕਦਾ? ਆਈ ਮੁਹੱਬਤ ਅੱਲਾਹ ਸਾਨੂੰ ਵੀ ਮੁਹੱਬਤ ਨਸੀਬ ਫਰਮਾਏ, ਐਵੇਂ ਰੋਲੇ ਪਾਏ ਨੇ ਅੱਲਾਹ ਮਾਫ਼ ਫਰਮਾਏ, ਐਵੇਂ ਰੋਲੇ ਪਾਏ ਨੇ। ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਾਲਿਹਿ, ਮੈਂ ਪਿਛਲੇ ਜਿਵੇਂ ਵੀ ਗੁਜ਼ਾਰਿਸ਼ ਕੀਤੀ ਸੀ ਨਾ, ਹਸਨੈਨ ਕਰੀ ਮੇਰੇ ਨਾਲ ਪਿਆਰ ਮੁਹੱਬਤ ਨਹੀਂ ਬਲਕਿ ਈਮਾਨ ਹੈ, ਇਕੱਲਾ ਮੁਹੱਬਤ ਨਹੀਂ ਈਮਾਨ ਦਾ ਹਿੱਸਾ ਹੈ। ਅੱਲਾਹੁ ਅਕਬਰ ਕਬੀਰ। ਔਰ ਫਵਾਇਦ ਇਹਨਾਂ ਦੇ ਕੀ ਨੇ? ਮੁਹੱਬਤ ਦਾ ਸਿਲਾ ਕੀ ਮਿਲਣਾ ਹੈ, ਮੁਹੱਬਤ ਦਾ ਅਜਰ ਕੀ ਮਿਲਣਾ ਹੈ? ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ, ਬੋਲੀਏ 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 ਤਰਾ, ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਫਰਮਾਇਆ, ਲੋਗੋ ਮਨ ਅਹੱਬਲ ਹਸਨ ਵਲ ਹੁਸੈਨ ਫਕਦ ਅਹੱਬਾਨੀ, ਮੈਂ ਸ਼ੁਰੂ ਚ ਰਿਵਾਇਤ ਪੜ੍ਹ ਕੇ ਆਇਆ, ਵਮਨ ਅਬਗਦਹੁਮਾ ਫਕਦ ਅਬਗਦਨੀ। ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਫਰਮਾਇਆ, ਲੋਗੋ ਜਰਾ ਬੰਦਾ ਹਸਨ ਨਾਲ ਪਿਆਰ ਕਰੇਗਾ, ਹੁਸੈਨ ਨਾਲ ਪਿਆਰ ਕਰੇਗਾ, ਹਸਨ ਦਾ ਹਯਾ ਕਰੇਗਾ, ਹੁਸੈਨ ਦਾ ਹਯਾ ਕਰੇਗਾ, ਹਸਨ ਨਾਲ ਮੁਹੱਬਤ ਕਰੇਗਾ, ਹੁਸੈਨ ਨਾਲ ਮੁਹੱਬਤ ਕਰੇਗਾ। ਆਗਾ ਫਰਮਾਦੇ ਫਕਤ ਅਹੱਬਾਨੀ, ਉਹ ਮੇਰੇ ਨਾਲ ਪਿਆਰ ਕਰੇਗਾ, ਮੇਰੇ ਨਾਲ ਮੁਹੱਬਤ ਕਰੇਗਾ, ਮੇਰਾ ਇਤਰਾ ਇਹਤਰਾਮ ਕਰੇਗਾ। ਅੱਲਾਹੁ ਅਕਬਰ ਕਬੀਰਾ। ਦੂਸਰੀ ਹਦੀਸ ਮੁਸਲਮ ਦੀ ਸੁਣ ਲੀਜੀਏ, ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਫਰਮਾਇਆ, ਲੋਗੋ ਅਲ ਮਰਉ ਮਾ ਮਨ ਅਹੱਬਾ, ਅਲ ਮਰਉ ਮਾ ਮਨ ਅਹੱਬਾ, ਸੁਣ ਲੀਜੀਏ ਜਿਹੜਾ ਬੰਦਾ ਇਹ ਜਿਹਦੇ ਨਾਲ ਵੀ ਪਿਆਰ ਕਰੇਗਾ, ਕੱਲ ਕਿਆਮਤ ਦਾ ਦਿਨ ਹੋਏਗਾ, ਅੱਲਾ ਮੁਹਿੱਬੁਨ ਮਹਿਬੂਬ ਦਾ ਸਾਥ ਨਸੀਬ ਫਰਮਾਏਗਾ। ਅੱਲਾ ਮੁਹਿੱਬੁਨ ਮਹਿਬੂਬ ਦਾ, ਅੱਲਾ ਅਸੀਂ ਮੁਹਿੱਬਾਂ, ਅਸੀਂ ਮੁਹੱਬਤ ਕਰਨ ਵਾਲੇ ਹਾਂ, ਅਸੀਂ ਪਿਆਰ ਕਰਨ ਵਾਲੇ ਹਾਂ। ਅੱਲਾ ਸਾਡੇ ਮਹਿਬੂਬ, ਮੇਰੇ ਮਹਿਬੂਬ ਪੈਗੰਬਰ ਨੇ, ਅੱਲਾ ਸਾਡੇ ਮਹਿਬੂਬ ਹਸਨ ਅਤੇ ਹੁਸੈਨ ਨੇ, ਅੱਲਾ ਸਾਡੇ ਮਹਿਬੂਬ ਪਿਆਰ ਅਬੂ ਬਕਰ ਅਤੇ ਉਮਰ ਉਸਮਾਨ ਅਲੀ ਨੇ। ਅਏ ਅੱਲਾ ਮੈਂ ਦੁਆ ਕਰਨਾ, ਮੁਹੰਮਦ ਕਰੀਮ ਦੀ ਜ਼ੁਬਾਨ ਦੀ ਲਾਜ ਰੱਖੀ, ਅੱਲਾ ਇਹਨਾਂ ਇਹਨਾਂ ਮੁਹਿੱਬਾਂ ਨੂੰ, ਅੱਲਾ ਇਹਨਾਂ ਪਿਆਰ ਕਰਨ ਵਾਲਿਆਂ ਨੂੰ ਆਪਣੇ ਮਹਿਬੂਬਾਂ ਦਾ ਸਾਥ ਨਸੀਬ ਫਰਮਾ ਦੇ। ਕਹੋ ਕਹੋ ਆਮੀਨ। ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾਹ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੇ ਫਰਮਾਇਆ, ਵਮਨ ਅਬਗਦਹੁਮਾ ਫਕਦ ਅਬਗਦਨੀ। ਸਿਆਬਾ ਸੁਣ ਲਓ, ਜਿਹੜਾ ਉਹਨਾਂ ਨਾਲ ਬੁਗਦ ਰੱਖੇਗਾ, ਮੈਂ ਮੁਹੰਮਦ ਨਾਲ ਬੁਗਦ ਰੱਖੇਗਾ, ਉਹਨਾਂ ਨਾਲ ਅਦਾਵਤ ਰੱਖੇਗਾ, ਮੇਰੇ ਨਾਲ ਅਦਾਵਤ ਰੱਖੇਗਾ। ਉਹ ਲੋਕ ਮੈਂ ਹੁਣ ਵੀ ਦੁਬਾਰਾ ਫਿਰ ਬਾਰ ਅਪੀਲ ਕਰ ਦੇਣਾ ਚਾਹੁੰਦਾ, ਮੇਰਾ ਈਮਾਨ ਅੱਲਾਹ ਦੀ ਇੱਜ਼ਤ ਦੀ ਕਸਮ, ਜਿਹੜਾ ਬੰਦਾ ਹਸਨੈਨ ਕਰੀ ਮੇਰੇ ਨਾਲ ਪਿਆਰ ਨਾ ਕਰੇ, ਮੁਹੱਬਤ ਨਾ ਕਰੇ, ਵਫਾ ਨਾ ਕਰੇ, ਉਹ ਕਦੀ ਵੀ ਜੰਨਤ ਵਿੱਚ ਜਾ ਸਕਦਾ? ਦੁਨੀਆਂ 'ਤੇ ਲਾਂਤੀ, ਦੁਨੀਆਂ 'ਤੇ ਜ਼ਲੀਲ,
दुनिया के रुसवाए, दुनिया के खारे, दुनिया के परेशान है, दुनिया के लोग धक्के खाता नजर आएगा, दुनिया के लानता नहीं था नजर आएगा। नहीं दीबरे से याद वेख लो, दुनिया के परेशान, दुनिया के शरीर के खारे, और कल कयामत का दिन होएगा, अल्लाह जन्नत को महरूम हो जाए। अब सुनो, जिन्होंने प्यारे हसन के हुसैन ने दावत रखी है, इन्हों का अंजाम भी सुन लीजिए। सही रिवायत है, तवज्जो फरमाइएगा, इमाम अंबिया जनाब मोहम्मद रसूलुल्लाह सल्लल्लाहु अलैहि वालिहि वसल्लम दे दोते नबी दे नवासे नबी पाक दे बेटी दे बेटे प्यारे हुसैन रज़ी अल्लाहु तआला व अर्दान जो शहीद कर दिता गया मैदाने करबो बला दे अंदर, अल्लाह ने शहादत नु कबूल फरमाए, अल्लाह ने दर्जात बुलंद फरमाए, और जो उन्हां दी शहादत पाक तो सबक हासिल होंदा है। अल्लाह मैनू तुहानू सबक समझ के अल्लाह उन्हां ते अमल करन दी तौफीक दे दे। सुनिए, मैं बात मुख्तसर करना चाहना, सैयदना प्यारे हुसैन रज़ी अल्लाहु तआला व अर्दान शहीद कर दिता गया है, लोगो शफाक ते जालम ते कातिल ते जाबर ते लांती बेईमान बंदा है। हजरत उबैदुल इब्ने ज़ियाद इन्हां दे सामने, इस बेईमान दे सामने प्यारे हुसैन दा सर लियांदा गया है। इन्हें छड़ी लगाई, इन्हें नक्श निकालने की कोशिश की, जबान दराज की, गंदी जबान इस्तेमाल की है। मेरे प्यारे हुसैन ने शान दा गुस्साखी की, बेअदबी की है। वह वक्त आया है, तवज्जो फरमाइएगा, नबी दे सहाबी बयान फरमाते हैं कि लोगो जो आप देखने आए, एक बहुत बड़ा अजदहा आया, सांप आया, आके उबैदुल इब्ने ज़ियाद नथना ते नाक अंदर दाखिल हो जाता है। एक मरतबा, दो मरतबा, तीन मरतबा ये जनाब दाखिल होकर निकल जाए, आए फिर निकल जाए। मालिक कायनात ने दिखा देता है, हुसैन अदावत रखने वाला, हुसैन बुगद रखने वाला, फिर हुसैन की तोहीन करने वाला, उसकी सजा ये होया कर दिए। दुनिया के अल्लाह पाक ने बड़ा दा निशान बना दिता है, दुनिया के मालिक कायनात ने लोग वास्ते नसीहत का पैगाम बना छड़े आए। और सुन लीजिए, मेरा ईमान है, अल्लाह की इज्जत ने गवाह बना के कहना चाहना, ऐसा बदबख्त हुसैन जरा अदावत बुगद रखे कभी भी जन्नत अंदर नहीं जाएगा। चलो कि गल करते ने जी, थोड़ा यजीद मुतलक की ख्याल है, मैं क्या साडा कोई सारे को साडा हुसैन मुतलक की ख्याल है, हुसैन मुतलक मेरे को पुछ, मैं की कहना चाहना। हलो गो सुनो, साढ़ा उठना बैठना हुसैन नाल, साढ़ा चलना फिरना हुसैन नाल, साडा ईमान हुसैन है, साडा दीन हुसैन है, साडा अकीदा हुसैन है रज़ी अल्लाह तआला मर्दा, और साड़ी मुहब्बत हुसैन है, साड़ी मुवद्दत हुसैन है, साड़ी उल्फत हुसैन है, साड़े प्यार दा महबूर बरकत हुसैन है। अल्लाह अकबर कबीरा। और मैं तो कहा करना कि मैं अहले बैत दा नौकर, असी नबी दे अहले बैत नौकर हाँ, खादिमा, असी तमाम अहले बैत नूं मनणे आ, कसी तफरीक, बोलो तफरीक, फितने, जुदाइया नहीं, साढ़े असं तो कहने अल्लाह जिन्होंने हुसैन शहीद किया है, जिन्होंने दा लाया है, फराड किया है, और जिन्होंने प्यारे हुसैन की शहादत है खुशी का इजहार किया है, अल्लाह उन्होंने कबरों को आग नाल भर दे। कहो कहो आमीन, और भरिया ने अल्लाह की तौफीक नाल। हाँ हाँ, मेरा ईमान है, मैं अहले बैत दा नौकर, मैं नौकर हाँ सिहाबा दा, ए जन्नती लोग ने सारे अकीदा हर मुसलमान दा, सभी जन्नती अल्हम्दुलिल्लाह। मैं अहले बैत दा नौकर, मैं नौकर हाँ सिहाबा दा, ए जन्नती लोग ने सारे अकीदा हर मुसलमान दा, साड़ी दिल विच मुहब्बत है मुहम्मद दे घराने दी।
ਸਾਡੇ ਦਿਲ ਵਿੱਚ ਮੁਹੱਬਤ ਹੈ ਮੁਹੰਮਦ ਦੇ ਘਰਾਣੇ ਦੀ, ਕਰਾਂ ਮੈਂ ਸਾਰੀ ਉਮਰਾਂ ਨੌਕਰੀ ਇਸ ਆਸ਼ਿਆਨੇ ਦੀ। ਅਲੀ ਹਸਨੈਨ ਤੇ ਜ਼ਹਰਾ, ਅਲੀ ਹਸਨੈਨ ਤੇ ਜ਼ਹਰਾ, ਅਕੀਦਾ ਹਰ ਮੁਸਲਮਾਨ ਦਾ, ਇਦਨ ਦੀ ਲੋਕ ਨੇ ਸਾਰੇ, ਅਕੀਦਾ ਹਰ ਮੁਸਲਮਾਨ ਦਾ, ਮੈਂ ਅਹਿਲੇ ਬੈਤ ਦਾ ਨਾ। ਉਹ ਸੁਣੋ ਸਿਹਾਬਾ ਦੀ ਮੁਹੱਬਤ ਸੁਣੀਏ ਤਾਂ ਤਵੱਜੋ ਫਰਮਾਈਏਗਾ, ਤਵੱਜੋ ਕੀਜੀਏਗਾ। ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾ, ਬੋਲੋ ਇਮਾਮੁਲ ਅੰਬੀਆ ਜਨਾਬੇ ਮੁਹੰਮਦ ਰਸੂਲੁੱਲਾ ਸੱਲੱਲਾਹੁ ਅਲੈਹਿ ਵਅਲਿਹਿ ਵਸੱਲਮ ਦੇ ਅਹਿਲੇ ਬੈਤ ਨਾਲ ਬਿਲਖਸੂਸ ਹਸਨੈਨ ਕਰੀਮ ਜੋ ਸਿਹਾਬਾ ਦਾ ਪਿਆਰ ਹੈ, ਮੈਂ ਇਹ ਬਹਾਦਰ ਦੇ ਕਰਕੇ ਸਮਝਾ ਦੇਣਾ ਚਾਹੁੰਦਾ। ਸਿਹਾਬਾ ਅਹਿਲੇ ਬੈਤ ਉੱਪਰ ਨਿਛਾਵਰ ਜਾਨ ਕਰਦੇ ਸਨ। ਤਰੀਖ ਪੜੀ ਪਈ ਹੈ। ਸਿਹਾਬਾ ਅਹਿਲੇ ਬੈਤ ਉੱਪਰ ਨਿਛਾਵਰ ਜਾਨ ਕਰਦੇ ਸਨ, ਤਾਂ ਅਹਿਲੇ ਬੈਤ ਹਰ ਵੇਲੇ ਵੀ ਦਮ ਉਹਨਾਂ ਦਾ ਭਰਦੇ ਸਨ, ਉਹਨਾਂ ਵਿੱਚ ਕਾਰ ਰਹਿੰਦਾ ਸੀ। ਸਿਹਾਬਾ ਦੇ ਹਲੇ ਬੈਤ ਦੇ ਦਰਮਿਆਨ ਉਹਨਾਂ ਵਿੱਚ ਕਾਰ ਰਹਿੰਦਾ ਸੀ, ਉਹਨਾਂ ਵਿੱਚ ਕਾਰ ਰਹਿੰਦਾ ਸੀ, ਸਦਾ ਮੌਸਮ ਬਹਾਰਾਂ ਦਾ ਉਹਨਾਂ ਵਿੱਚ ਕਾਰ ਰਹਿੰਦਾ ਸੀ, ਸਦਾ ਮੌਸਮ ਬਹਾਰਾਂ ਦਾ, ਇਦਨ ਦੀ ਲੋਕ ਨੇ ਸਾਰੇ, ਅਕੀਦਾ ਹਰ ਮੁਸਲਮਾਨ ਦਾ। ਮਾਲ ਕੀ ਕਹਿਣਾ ਦਾ ਕੁਰਾਨ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ, ਇਨਨਾ ਅੱਲਾਹ ਅਸਤਫਾ ਆਦਮ ਵਨੂਹੰ ਵਆਲਾ ਇਬਰਾਹੀਮ ਵਆਲਾ ਇਮਰਾਨ ਅਲਲ ਆਲਮੀਨ ذُرِّيَّةً بَعْضُهَا مِنْ بَعْضٍ وَاللَّهُ سَمِيعٌ عَلِيمٌ۔ اللہ محبت بھی نصیب فرمائے اور اللہ انہ جیسا ایمان بھی نصیب فرمائے، اللہ عقیدہ بھی نصیب فرمائے۔ محبت وہی کرے گا جب انہ دی سیرت نو اپنائے گا، پیار وہی کردا ہے جب انہ دے عمل نو اپنائے گا۔ ਮੁਹੱਬਤ ਵਹੀ ਹੱਕਦਾਰ ਹੈ ਲੋਕੋ ਜਿਨ੍ਹੇ ਉਹਨਾਂ ਦੇ ਅਕੀਦੇ ਨਾਲ ਸਮਝੇ ਅਕੀਦਾ ਬਣਾਏ, ਅੱਲਾ ਉਹਨਾਂ ਜੈਸੀ ਮੁਹੱਬਤ ਈਮਾਨ ਅਤੇ ਅਕੀਦਾ ਨਸੀਬ ਫਰਮਾਏ ਔਰ ਅੱਲਾ ਪਾਕ ਜ਼ਿੰਦਗੀ ਸ਼ਾਨ ਵਾਲੀ ਈਮਾਨ ਵਾਲੀ ਦੇ ਦੇ ਔਰ ਮੌਤ ਵੀ ਅੱਲਾ ਸ਼ਹਾਦਤ ਔਰ ਈਮਾਨ ਵਾਲੀ ਨਸੀਬ ਫਰਮਾਏ। ਅਕੂਲ ਕੋ ਲਿਹਾਜ਼ਾ ਅਸਤਗਫਿਰੁਲਲਾਹ ਲੀ ਵਲਕੁਮ ਵਲਿਸਾਇਰਿਲ ਮੁਸਲਿਮੀਨ।